हेलो एवरीवन, एंटरटेनमेंट दे सेगमेंट मैं अमनदीप तुहाड़ा सारा दा निगाह स्वागत करदी आं। लेके हाजिर आं बॉलीवुड पॉलीवुड दीआं कुछ खास खबरां ते आओ नज़र मार लैंदे आं वॉलीबॉल दीआं कुछ खास खबरां ते। शिल्पा शेट्टी, जी हाँ, अदाकारा शिल्पा शेट्टी जिन्हां दे पति राज कुंद्रा की गिरफ्तारी तो बाद उन्होंने सोशल मीडिया तो पब्लिक अपेयरेंस तो बना ली सी दूरी। तो हुण खबर आ रही है कि शिल्पा शेट्टी सुपर डांस प्रोग्राम दे विच फिर तो कर रहे वापसी, जिसनों सुनने तो बाद उन्होंने फैनस भी हो गए ने एक्साइटेड ते उत्थे दे जज ते कंटेस्टेंट भी हो गए ने बेहद खुश। अश्लील वीडियो बनाने ते अपलोड करने के दोष च गिरफ्तार अदाकारा शिल्पा शेट्टी के पति राज कुंद्रा इस समय जेल के विच ने। शिल्पा शेट्टी की सुपर डांसर की बतौर जज ना जाण दीआं खबरां नूं झूठे करते हुए शो च वापसी कर ली है। जी हाँ, मिली जानकारी अनुसार कहा जा रहा है कि शिल्पा शेट्टी ने एक बार फिर तो सुपर डांसर की शूटिंग शुरू कर दी है। शिल्पा शेट्टी के शो च वापसी दीआं खबरां सच ने अते फिलहाल वो फिल्म सिटी मुंबई दे विच शो दे सैट ते शूटिंग कर रही है। लगभग एक महीने बाद शिल्पा शेट्टी शूटिंग लई सैट ते पहुंची है। फिर शो दे दोवें जज अनुराग बसु अते गीता कपूर समेत उत्थे मौजूद सारे मुकाबलेबाजा ने शिल्पा शेट्टी का वधिया ढंग दे नाल स्वागत भी किया है। जी हाँ, शिल्पा शेट्टी की वापसी ने ना सिर्फ सैट के माहौल में भावुक बना दिता सगो शिल्पा शेट्टी खुद भी उत्थे मौजूद लोगों च अपने लिए प्यार देख के भावुक हो गई। दस दिए कि 19 जुलाई में राज कुंद्रा की गिरफ्तारी के अगले दिन शिल्पा शेट्टी ने सुपर डांसर की शूटिंग करनी सी, पर इस घटना कारण सही मानसिक स्थिति दे विच ना होण कारण शायद शिल्पा शेट्टी ने अगले दिन शूटिंग ना करन दा फैसला लिया। इस दौरान मुंबई पुलिस ने अदाकारा दे शूट दे ना होण दे विचकार शिल्पा शेट्टी दे अपने जुहू स्थित घर दे विच खुद पुछगिछ कीती सी। शिल्पा शेट्टी इस वीकेंड तो ही सोनी टीवी ते दोबारा जज वजो नजर आवेगी। शिल्पा शेट्टी की वापसी के एपीसोड च हाल ही दे विच स्थापित हुई इंडियन आइडल 12 दे चोटी दे 6 फाइनलिस्ट भी शामिल होणगे। जी हाँ, एक पासे जिथे शिल्पा शेट्टी के पति राज कुंद्रा जेल के बंद ने और उस तो बाद शायद शिल्पा शेट्टी भी काफ़ी ज़्यादा चिंता के विच सी, ते इस करके उन्होंने शो की शूटिंग के लिए जाना बंद कर दिता सी। पर हुण फिर तो उन्होंने शूटिंग ते पहुँचना शुरू किया है अते शो का फिर तो हिस्सा बनन जा रहे हैं। जी हाँ, शिल्पा ने हाल ही दे विच कमबैक का फैसला लिया है। तुहानू दस दिए कि शिल्पा शेट्टी ने ना केवल अपने बच्चों के लिए ते फैमिली के लिए बल्कि खुद लई भी काम ते वापस परतना सही समझिया। तो इस दौरान जेकर मीडिया रिपोर्ट्स की मनीए तो सैट से जब डांसर टीम ने उन्हों का गर्मजोशी के नाल स्वागत किया तो वह उस समय काफ़ी इमोशनल हो गई सी। तुहानू दस दिए कि सुपर डांसर शो के जज के बतौर काम कर रहे शिल्पा शेट्टी के फैनस भी उन्हों की वापसी का काफ़ी इंतजार कर रहे थे। तुहानू दस दिए कि राज कुंद्रा की गिरफ्तारी तो बाद या फिर मामला जग जाहिर होने तो बाद शिल्पा शेट्टी ने जिते सुपर डांसर 4 के सैट तो दूरी बना ली सी, उसने इस तो बाद पब्लिक अपेयरेंस सोशल साइट्स तो भी काफ़ी ज़्यादा दूरी बना ली सी। हालांकि उन्होंने फैनस के शो के जज के डायरैक्टर के कंटेस्टेंट्स उन्होंने मिस कर रहे थे। इस तो पहला अनुराग बसु ने कहा कि वह शिल्पा शेट्टी की वापसी का इंतजार कर रहे हैं। उन्होंने ये भी कहा कि मैं मैसेज के जरिए इस बारे शिल्पा तो पूछा सी पर उन्होंने कोई रिप्लाई नहीं आया सी। ते हुण जेकर ये वाकई खबर सच साबित होंदी है तो फिर शिल्पा शेट्टी के फैनस का कोई खुशी का ठिकाना नहीं। अदाकार ते गायक एमी विर्क ते अदाकारा सोनम बाजवा, जी हाँ, इन्हां दी फिल्म पुआड़ा ने जिथे लोगों का दिल लुटे उत्थे ही हुण इन्हां ने एक होर सरप्राइज़ अपने फैनस नूं दे दिता। जी हाँ, यानी कि अपनी होर आने वाली फिल्म शेर बग्गा की शूटिंग इन्हां वालों पूरी कर ली गई है ते हुण फैनस की नज़र बस इसकी रिलीजिंग डेट ते टिकी हुई है। पंजाबी अदाकार ते गायक एमी विर्क ते अदाकारा सोनम बाजवा, जी हाँ, इन्हां दी जोड़ी नूं हमेशा प्यार मिलिया ते हाल ही दे विच इन्हां दी फिल्म पुआड़ा रिलीज़ हुई जिसनों बेहद प्यार मिल रहा है ते ए भी एक सुपरहिट फिल्म बन गई है। जी हाँ, दोवां दी फिल्म पुआड़ा इस वेले सिनेमाघरां दे विच वधिया कमाई कर रही है। हुण दोवां सितारियां ने अपने फैनस लई एक होर खुशखबरी दे दित्ती है। जी हाँ, एमी ते सोनम स्टारर एक होर पंजाबी फिल्म जो कि शेर बग्गा है उसकी शूटिंग पूरी हो चुकी है। फिल्म शेर बग्गा की टीम ने ऐलान किया है कि उन्हां दी फिल्म की शूटिंग पूरी हो चुकी है। डायरैक्टर जगदीप सिद्धू ने फिल्म की उड़ीक कर रहे दर्शकों को अपडेट देने के लिए पूरी टीम को टैग करदे ऐलान किया कि असी इस फिल्म की शूटिंग पूरा कर लिया।
ਇਸ ਤੋਂ ਪਹਿਲਾਂ ਫਿਲਮ ਦੀ ਟੀਮ ਨੇ ਯੂਕੇ ਦੇ ਸ਼ੈਡਿਊਲ ਨੂੰ ਪੂਰਾ ਕਰਨ ਦਾ ਐਲਾਨ ਕੀਤਾ ਸੀ ਕਿਉਂਕਿ ਫਿਲਮ ਦਾ ਇੱਕ ਹਿੱਸਾ ਯੂਕੇ ਦੇ ਵਿੱਚ ਸ਼ੂਟ ਕੀਤਾ ਗਿਆ ਅਤੇ ਹੁਣ ਪੂਰੀ ਫਿਲਮ ਦੀ ਸ਼ੂਟਿੰਗ ਹੋ ਚੁੱਕੀ ਹੈ। ਦਸਦੇ ਕਿਸਮਤ 2 ਤੋਂ ਬਾਅਦ ਇਹ ਜਗਦੀਪ ਸਿੱਧੂ ਦਾ ਅਗਲਾ ਡਾਇਰੈਕਸ਼ਨ ਪ੍ਰੋਜੈਕਟ ਹੈ। ਇਸ ਫਿਲਮ ਦਾ ਐਲਾਨ ਕੁਝ ਮਹੀਨੇ ਪਹਿਲਾਂ ਕੀਤਾ ਗਿਆ ਸੀ ਅਤੇ ਉਸ ਦਿਨ ਤੋਂ ਹੀ ਪੰਜਾਬੀ ਸਿਨੇਮਾ ਪ੍ਰੇਮੀ ਫਿਲਮ ਦੀ ਰਿਲੀਜ਼ ਡੇਟ ਦੇ ਐਲਾਨ ਦੀ ਉਡੀਕ ਕਰ ਰਹੇ ਸੀ। ਕਿਸਮਤ 2 24 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਹੁਣ ਜਦੋਂ ਐਮੀ ਵਿਰਕ ਅਤੇ ਉਹਨਾਂ ਦੀ ਟੀਮ ਵੱਲੋਂ ਉਹਨਾਂ ਦੇ ਫੈਨਸ ਨੂੰ ਬੈਕ ਟੂ ਬੈਕ ਸਰਪ੍ਰਾਈਜ਼ ਦਿੱਤੇ ਜਾ ਰਹੇ ਨੇ ਤਾਂ ਦਰਸ਼ਕਾਂ ਨੂੰ ਹੁਣ ਫਿਲਮ ਸ਼ੇਰ ਬੱਗਾ ਦਾ ਵੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਦਰਸ਼ਕ ਇਸ ਫਿਲਮ ਦੀ ਰਿਲੀਜ਼ ਡੇਟ ਦਾ ਵੀ ਇੰਤਜ਼ਾਰ ਕਰ ਰਹੇ ਨੇ। ਜੀ ਹਾਂ, ਇੱਕ ਪਾਸੇ ਜਿੱਥੇ ਸੋਨਮ ਬਾਜਵਾ ਅਤੇ ਐਮੀ ਵਿਰਕ ਦੀ ਫਿਲਮ ਪੁਆੜਾ ਨੇ ਕਾਫੀ ਲੋਕਾਂ ਦਾ ਦਿਲ ਜਿੱਤਿਆ ਹੋਇਆ, ਉੱਥੇ ਹੁਣ ਇਹਨਾਂ ਦੋਵਾਂ ਦੀ ਜੋੜੀ ਫਿਰ ਤੋਂ ਸ਼ੇਰ ਬੱਗਾ ਦੇ ਵਿੱਚ ਨਜ਼ਰ ਆਵੇਗੀ। ਜਸਟ ਫਿਰ ਤੋਂ ਲੋਕਾਂ ਦਾ ਪਿਆਰ ਜਿੱਤਣ ਦੇ ਲਈ ਜਾਂ ਫਿਰ ਪਿਆਰ ਲੈਣ ਦੇ ਲਈ ਇਹਨਾਂ ਨੇ ਪੂਰੀ ਤਿਆਰੀ ਕਰ ਲਈ ਹੈ। ਇੱਕ ਪਾਸੇ ਐਮੀ ਵਿਰਕ ਦੇ ਬੈਕ ਟੂ ਬੈਕ ਪ੍ਰੋਜੈਕਟਸ ਵੀ ਸਾਹਮਣੇ ਆ ਰਹੇ ਨੇ। ਜਿੱਥੇ ਪੁਆੜਾ ਫਿਲਮ ਲੱਗੀ ਹੋਈ ਹੈ ਉੱਥੇ ਸਤੰਬਰ ਦੇ ਵਿੱਚ ਕਿਸਮਤ 2 ਫਿਲਮ ਇਹਨਾਂ ਦੀ ਆਉਣ ਵਾਲੀ ਹੈ। ਜੀ ਹਾਂ, ਜਿੱਥੇ ਸਰਗੁਣ ਮਹਿਤਾ ਦੇ ਨਾਲ ਇਹਨਾਂ ਦੀ ਜੋੜੀ ਨਜ਼ਰ ਆਵੇਗੀ। ਕਿਸਮਤ ਫਿਲਮ ਦੇ ਨਾਲ ਦੀ ਕੜੀ ਨੂੰ ਜੋੜਦਿਆਂ ਕਿਸਮਤ 2 ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ ਅਤੇ ਹਰ ਕਿਸੇ ਦੀ ਨਜ਼ਰ ਕਿਸਮਤ 2 'ਤੇ ਟਿਕੀ ਹੋਈ ਹੈ ਕਿਉਂਕਿ ਅੱਗੇ ਦੀ ਕੜੀ ਵਿੱਚ ਕੀ ਹੁੰਦਾ ਜਾਂ ਫਿਰ ਕੀ ਦਿਖਾਇਆ ਜਾਂਦਾ ਉਸ ਨੂੰ ਲੈ ਕੇ ਦਰਸ਼ਕਾਂ ਦੇ ਵਿੱਚ ਐਕਸਾਈਟਮੈਂਟ ਬਣੀ ਹੋਈ ਹੈ। ਪਰ ਦੱਸਦੀਏ, ਸੋਨਮ ਬਾਜਵਾ ਅਤੇ ਐਮੀ ਵਿਰਕ ਲੋਕਾਂ ਦਾ ਦਿਲ ਜਿੱਤਣ ਦੇ ਵਿੱਚ ਕਿਤੇ ਵੀ ਕੋਈ ਕਮੀ ਨਹੀਂ ਛੱਡਦੇ। ਜੀ ਹਾਂ, ਇਹਨਾਂ ਦੀ ਕੈਮਿਸਟਰੀ ਨੂੰ ਔਨ ਸਕਰੀਨ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਜਿੱਥੇ ਹੁਣ ਪੁਆੜਾ ਫਿਲਮ ਇੰਨੀ ਸੁਪਰ ਡੁਪਰ ਹਿੱਟ ਰਹੀ ਹੈ ਉੱਥੇ ਹੀ ਹੁਣ ਸ਼ੇਰ ਬੱਗਾ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ ਅਤੇ ਐਮੀ ਵਿਰਕ ਅਤੇ ਸੋਨਮ ਬਾਜਵਾ ਦੀ ਜੋੜੀ ਇਸ ਵਿੱਚ ਵੀ ਕੀ ਬਾ ਕਮਾਲ ਲੱਗੇਗੀ ਜਾਂ ਫਿਰ ਇਸ ਵਿੱਚ ਵੀ ਉਹਨਾਂ ਦੋਨਾਂ ਦੀ ਕੈਮਿਸਟਰੀ ਨੂੰ ਲੋਕ ਓਨਾ ਹੀ ਪਿਆਰ ਦੇਣਗੇ ਜਿੰਨਾ ਪੁਆੜਾ ਨੂੰ ਦਿੱਤਾ ਜਾ ਰਿਹਾ ਹੈ। ਇਹ ਤਾਂ ਫਿਲਮ ਦੇ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਫਿਲਹਾਲ ਲੋਕ ਇਸ ਦੀ ਰਿਲੀਜ਼ ਡੇਟ 'ਤੇ ਵੀ ਨਜ਼ਰ ਟਿਕਾਈ ਬੈਠੇ ਹੋਏ ਨੇ ਕਿਉਂਕਿ ਇਸ ਦੀ ਸ਼ੂਟਿੰਗ ਪੂਰੀ ਹੋਣ ਤੋਂ ਬਾਅਦ ਹੁਣ ਬਸ ਲੋਕਾਂ ਨੂੰ ਇੰਤਜ਼ਾਰ ਹੈ ਕਿ ਕਦੋਂ ਇਸ ਦੀ ਰਿਲੀਜ਼ ਡੇਟ ਦਾ ਐਲਾਨ ਹੁੰਦਾ ਹੈ। ਗਾਇਕ ਰਣਜੀਤ ਬਾਵਾ ਅਤੇ ਗੁਰਲੇਜ ਅਖਤਰ, ਜੀ ਹਾਂ, ਇਹਨਾਂ ਦੋਨਾਂ ਦੀ ਆਵਾਜ਼ ਬਾਕਮਾਲ ਹੈ ਅਤੇ ਦੋਵੇਂ ਹੀ ਦਿਲ ਜਿੱਤਣ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਛੱਡਦੇ। ਅਤੇ ਹੁਣ ਜੇਕਰ ਗੱਲ ਕਰੀਏ ਇਹਨਾਂ ਦੋਨਾਂ ਦੀ, ਤਾਂ ਇਹ ਦੋਨਾਂ ਦੀ ਜੁਗਲਬੰਦੀ ਲੋਕਾਂ ਨੂੰ ਇੰਟਰਟੇਨ ਕਰਨ ਦੇ ਲਈ ਹਾਜ਼ਰ ਹੋ ਰਹੀ ਹੈ। ਜੀ ਹਾਂ, ਯਾਨੀ ਕਿ ਆਪਣਾ ਨਵਾਂ ਗਾਣਾ ਲੈ ਕੇ ਇਹ ਦੋਨੇ ਦਰਸ਼ਕਾਂ ਦੇ ਰੂਬਰੂ ਹੋਣ ਵਾਲੇ ਨੇ। ਪੰਜਾਬੀ ਗਾਇਕ ਰਣਜੀਤ ਬਾਵਾ, ਜੀ ਹਾਂ, ਇਹਨਾਂ ਨੂੰ ਕੌਣ ਨਹੀਂ ਜਾਣਦਾ, ਆਪਣੇ ਬੇਬਾਕ ਬੋਲਣ ਦੇ ਤਰੀਕੇ ਤੋਂ ਜਾਂ ਫਿਰ ਕਦੇ ਨਾ ਕਦੇ ਕਿਸੇ ਨਾ ਕਿਸੇ ਨਾਲ ਟੱਕਰ ਲੈਣ ਤੋਂ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ। ਅਤੇ ਹੁਣ ਪੰਜਾਬੀ ਗਾਇਕ ਜਿੱਥੇ ਰਣਜੀਤ ਬਾਵਾ ਇੱਕ ਤੋਂ ਬਾਅਦ ਇੱਕ ਸੁਪਰ ਡੁਪਰ ਹਿੱਟ ਗੀਤ ਦਿੰਦੇ ਨੇ, ਉੱਥੇ ਹੁਣ ਇਹ ਪੰਜਾਬੀ ਗਾਇਕ ਬਹੁਤ ਜਲਦ ਆਪਣੇ ਨਵੇਂ ਟਰੈਕ ਦੇ ਨਾਲ ਦਰਸ਼ਕਾਂ ਦੇ ਰੂਬਰੂ ਹੋਣ ਜਾ ਰਹੇ ਨੇ। ਜੀ ਹਾਂ, ਦੱਸਦੀ ਕਿ ਉਹ ਘੁੰਗਰੂ ਟਾਈਟਲ ਹੇਠ ਨਵਾਂ ਰੋਮਾਂਟਿਕ ਗੀਤ ਲੈ ਕੇ ਆ ਰਹੇ ਨੇ। ਇਸ ਗੀਤ ਨੂੰ ਰਣਜੀਤ ਬਾਵਾ ਅਤੇ ਗੀਤਾਂ ਦੀ ਰਾਣੀ ਗੁਰਲੇਜ ਅਖਤਰ ਨੇ ਆਪਣੀ ਮਿੱਠੀ ਆਵਾਜ਼ ਦੇ ਨਾਲ ਸ਼ਿੰਗਾਰਿਆ ਹੈ। ਹਾਲ ਹੀ ਦੇ ਵਿੱਚ ਗੀਤ ਦੀ ਛੋਟੀ ਜਿਹੀ ਝਲਕ ਟੀਜ਼ਰ ਦੇ ਰੂਪ 'ਚ ਦਰਸ਼ਕਾਂ ਦੇ ਰੂਬਰੂ ਹੋਈ, ਜਿਸ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਜੇ ਗੱਲ ਕਰੀਏ ਇਸ ਗੀਤ ਦੇ ਬੋਲਾਂ ਦੀ, ਤਾਂ ਉਹ ਰੋਣੀ ਅੰਜਲੀ ਅਤੇ ਗਿੱਲ ਮਚਰਾਈ ਨੇ ਮਿਲ ਕੇ ਲਿਖੇ ਨੇ, ਜਿਸ ਦਾ ਮਿਊਜ਼ਿਕ ਦੇਸੀ ਕ੍ਰਿਊ ਵੱਲੋਂ ਤਿਆਰ ਕੀਤਾ ਗਿਆ। ਟੀਜ਼ਰ 'ਚ ਰਣਜੀਤ ਬਾਵਾ ਅਤੇ ਫੀਮੇਲ ਮਾਡਲ ਅਦਿਤੀ ਦੀ ਕਿਊਟ ਕੈਮਿਸਟਰੀ ਦੇਖਣ ਨੂੰ ਮਿਲ ਰਹੀ ਹੈ। ਸਪੀਡ ਰੈਕਟਸ ਦੇ ਬੈਨਰ ਹੇਠ ਟੀਜ਼ਰ ਨੂੰ ਰਿਲੀਜ਼ ਕੀਤਾ ਗਿਆ। ਦਰਸ਼ਕਾਂ ਵੱਲੋਂ ਟੀਜ਼ਰ ਨੂੰ ਬਹੁਤ ਭਰਮਾ ਹੁੰਗਾਰਾ ਦਿੱਤਾ ਜਾ ਰਿਹਾ ਹੈ। ਜੇ ਗੱਲ ਕਰੀਏ ਰਣਜੀਤ ਬਾਵਾ ਦੇ ਵਰਕ ਫਰੰਟ ਦੀ, ਤਾਂ ਉਹ ਪੰਜਾਬੀ ਮਿਊਜ਼ਿਕ ਜਗਤ ਦੇ ਨਾਮੀ ਗਾਇਕਾਂ ਦੇ ਵਿੱਚੋਂ ਇੱਕ ਨੇ। ਉਹਨਾਂ ਨੇ ਕਈ ਸੁਪਰ ਡੁਪਰ ਹਿੱਟ ਗੀਤ ਦਿੱਤੇ ਨੇ। ਗਾਇਕੀ ਦੇ ਨਾਲ ਨਾਲ ਉਹ ਅਦਾਕਾਰੀ ਦੇ ਖੇਤਰ ਦੇ ਵਿੱਚ ਵੀ ਕਾਫੀ ਐਕਟਿਵ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹ ਡੈਡੀ ਕੂਲ ਮੁੰਡੇ ਫੂਲ ਦੇ ਸੀਕੁਅਲ ਭਾਗ ਦੇ ਵਿੱਚ ਅਦਾਕਾਰੀ ਕਰਦੇ ਹੋਏ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਜਿਸ ਫਿਲਮਾਂ ਦੇ ਵਿੱਚ ਗਾਇਕ ਰਣਜੀਤ ਬਾਵਾ ਨੇ ਅਦਾਕਾਰੀ ਕੀਤੀ ਹੈ ਉਹਨਾਂ ਫਿਲਮਾਂ ਨੂੰ ਵੀ ਕਾਫੀ ਜ਼ਿਆਦਾ ਪਿਆਰ ਮਿਲਿਆ ਅਤੇ ਭਰਮਾ ਹੁੰਗਾਰਾ ਮਿਲਿਆ। ਜੇ ਗੱਲ ਕਰੀਏ ਗੁਰਲੇਜ ਅਖਤਰ ਦੀ ਆਵਾਜ਼ ਦੀ, ਤਾਂ ਬੇਹੱਦ ਦਮਦਾਰ ਆਵਾਜ਼ ਦੇ ਨਾਲ ਹਰ ਇੱਕ ਗਾਣਾ ਸੁਪਰ ਟੁਪਰ ਹਿੱਟ ਹੋ ਜਾਂਦਾ ਹੈ। ਜੀ ਹਾਂ, ਗੁਰਲੇਜ ਅਖਤਰ ਨੇ ਜਿੱਥੇ ਲੋਕਾਂ ਦਾ ਦਿਲ ਜਿੱਤਿਆ ਉੱਥੇ ਰਣਜੀਤ ਬਾਵਾ ਦੇ ਨਾਲ ਹੁਣ ਡੁਏਟ ਕਰਕੇ ਫਿਰ ਤੋਂ ਦਿਲ ਜਿੱਤਣ ਦੀਆਂ ਤਿਆਰੀਆਂ ਕਰ ਰਹੇ ਨੇ। ਸੋ ਇਸੇ ਦੇ ਨਾਲ ਗੱਲ ਕਰੀਏ ਰਣਜੀਤ ਬਾਵਾ ਦੀ, ਤਾਂ ਰਣਜੀਤ ਬਾਵਾ ਪਹਿਲੇ ਦਿਨ ਤੋਂ ਹੀ ਕਿਸਾਨੀ ਸੰਘਰਸ਼ ਦੇ ਨਾਲ, ਕਿਸਾਨੀ ਅੰਦੋਲਨ ਦੇ ਨਾਲ ਜੁੜੇ ਹੋਏ ਨੇ। ਲਗਾਤਾਰ ਸਰਕਾਰਾਂ ਦੇ ਖਿਲਾਫ਼
ਟਿੱਪਣੀਆਂ ਜਾਂ ਫਿਰ ਕਹਿ ਲਓ ਐਕਟਰੈਸ ਕੰਗਨਾ ਰਣੌਤ ਦੇ ਨਾਲ ਵਿਵਾਦਾਂ ਦੇ ਵਿੱਚ ਛਾਏ ਰਹੇ। ਪਹਿਲੇ ਦਿਨ ਤੋਂ ਉਹ ਕਿਸਾਨਾਂ ਦੇ ਨਾਲ ਖੜ੍ਹੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਕਾਲੇ ਕਾਨੂੰਨਾਂ ਦੇ ਖਿਲਾਫ਼ ਸੰਘਰਸ਼ ਕਰ ਰਹੇ ਨੇ। ਸੋ ਇਹਨਾਂ ਦੇ ਵਿੱਚ ਹੀ ਜੇ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਉਹਨਾਂ ਨੂੰ ਇਲੈਕਸ਼ਨ ਲੜਨੀ ਪਈ ਤਾਂ ਉਹ ਵੀ ਲੜਨਗੇ ਕਿਸਾਨਾਂ ਦੇ ਲਈ। ਰਣਜੀਤ ਬਾਬਾ ਦੀ ਜੇਕਰ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ 'ਤੇ ਵੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨਸ ਨੇ। ਜੀ ਹਾਂ, ਇੰਸਟਾਗ੍ਰਾਮ ਦੀ ਗੱਲ ਕਰੀਏ ਤਾਂ ਉਹਨਾਂ ਦੇ 4.1 million ਫੋਲੋਅਰਸ ਨੇ ਅਤੇ ਇਹ ਗਾਇਕ ਅਤੇ ਅਦਾਕਾਰ ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦਾ ਹੈ। ਤੁਹਾਨੂੰ ਦੱਸਦੀ ਇੱਕ ਤੋਂ ਬਾਅਦ ਇੱਕ ਗੀਤਾਂ ਦੇ ਨਾਲ ਬੈਕ ਟੂ ਬੈਕ ਆਪਣੇ ਦਰਸ਼ਕਾਂ ਦਾ ਜਿੱਥੇ ਮਨੋਰੰਜਨ ਕਰਦਾ ਹੈ ਉੱਥੇ ਹੀ ਹੱਕ ਸੱਚ ਦੀ ਆਵਾਜ਼ ਦੇ ਲਈ ਹਮੇਸ਼ਾ ਰਣਜੀਤ ਬਾਬਾ ਖੜ੍ਹਾ ਰਹਿੰਦਾ ਹੈ। ਪੰਜਾਬੀ ਪੋਪ ਸਿੰਗਰ ਦਲੇਰ ਮਹਿੰਦੀ ਅੱਜ ਆਪਣਾ ਜਨਮ ਦਿਨ ਮਨਾ ਰਹੇ ਨੇ। ਜੀ ਹਾਂ, ਉਹਨਾਂ ਦਾ ਜਨਮ 18 ਅਗਸਤ 1967 ਨੂੰ ਬਿਹਾਰ ਦੇ ਪਟਨਾ ਦੇ ਵਿੱਚ ਹੋਇਆ ਸੀ। ਦੱਸਦੀਏ ਇਸ ਸਿੰਗਰ ਤੋਂ ਇਲਾਵਾ ਗੀਤਕਾਰ, ਲੇਖਕ, ਰਿਕਾਰਡ ਪ੍ਰੋਡਿਊਸਰ ਵੀ ਨੇ। ਜੀ ਹਾਂ, ਉਹਨਾਂ ਦੇ ਬੇਹੱਦ ਸੁਪਰ ਡੁਪਰ ਹਿੱਟ ਗੀਤ ਨੇ ਜਿਨ੍ਹਾਂ 'ਤੇ ਆਪਣੇ ਆਪ ਥਿਰਕਣ ਦੇ ਲਈ ਤੁਸੀਂ ਮਜਬੂਰ ਹੋ ਜਾਂਦੇ ਹੋ। ਤੁਹਾਨੂੰ ਦੱਸਦੀਏ ਕਿ ਉਹਨਾਂ ਨੇ ਆਪਣੀ ਪਹਿਲੀ ਐਲਬਮ ਦੀ ਸ਼ੁਰੂਆਤ 1995 ਦੇ ਵਿੱਚ ਤਾਰਾ ਵਾਰਾ ਦੇ ਨਾਲ ਕੀਤੀ ਸੀ ਅਤੇ ਇਹ ਗਾਣਾ ਕਾਫੀ ਜ਼ਿਆਦਾ ਹਿੱਟ ਹੋ ਗਿਆ ਸੀ। ਇਸ ਤੋਂ ਬਾਅਦ ਇੱਕ ਤੋਂ ਵੱਧ ਕੇ ਇੱਕ ਗਾਣਿਆਂ ਦੇ ਨਾਲ ਉਹਨਾਂ ਨੇ ਬੇਹੱਦ ਐਂਟਰਟੇਨ ਕੀਤਾ। ਦਲੇਰ ਮਹਿੰਦੀ ਆਪਣੀ ਬੁਲੰਦ ਆਵਾਜ਼ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਖਾਸ ਜਗ੍ਹਾ ਬਣਾਈ। ਤੁਹਾਨੂੰ ਦੱਸਦੀ ਕਿ ਇਸ ਦੇ ਪਿੱਛੇ ਵੀ ਉਹਨਾਂ ਦੀ ਕਾਫੀ ਮਿਹਨਤ ਹੈ। ਦੱਸ ਦਈਏ ਕਿ ਦਲੇਰ ਮਹਿੰਦੀ ਨੇ ਵੀ ਲੰਬੇ ਸਟਰਗਲ ਤੋਂ ਬਾਅਦ ਹੀ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ। ਬਿਹਾਰ ਦੇ ਵਿੱਚ ਜਨਮੇ ਇਸ ਸਿੰਗਰ ਦੀ ਪਹਿਚਾਣ ਬਣਨ ਦੇ ਵਿੱਚ ਵੀ ਕਾਫੀ ਸਮਾਂ ਲੱਗਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪਟਨਾ ਤੋਂ ਮੁੰਬਈ ਤੱਕ ਆਪਣੀ ਮਿਹਨਤ ਦੇ ਬਲ 'ਤੇ ਆਪਣਾ ਨਾਮ ਕਮਾਇਆ। ਇਸੇ ਦੌਰਾਨ ਸਭ ਤੋਂ ਪਹਿਲਾਂ ਬੋਲੋ ਤਾਰਾ ਰਾਰਾ ਹਿੱਟ ਹੋਇਆ। ਇਸ ਦੇ ਬਾਅਦ ਉਹਨਾਂ ਨੇ ਕਈ ਵੱਡੇ ਐਲਬਮਾਂ ਦੇ ਵਿੱਚ ਗਾਣੇ ਕੀਤੇ ਅਤੇ ਉਹਨਾਂ ਨੂੰ ਆਫਰ ਮਿਲਣ ਲੱਗੇ। ਫਿਰ ਸਫਲਤਾ ਇੱਦਾਂ ਦੀ ਮਿਲੀ ਕਿ ਉਹਨਾਂ ਨੇ ਕਦੀ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਉਹਨਾਂ ਨੇ ਅਮਿਤਾਭ ਬੱਚਨ, ਆਮਿਰ ਖਾਨ ਅਤੇ ਹੋਰ ਕਈ ਵੱਡੇ ਸਿਤਾਰਿਆਂ ਦੇ ਲਈ ਆਪਣੀ ਆਵਾਜ਼ ਦੇ ਰਾਹੀਂ ਗਾਣੇ ਗਾਏ। ਵੈਸੇ ਤਾਂ ਐਕਟਰ, ਸਿੰਗਰ ਅਤੇ ਹੋਰ ਸੈਲੀਬ੍ਰਿਟੀਜ਼ ਦੇ ਨਾਮ ਦੇ ਪਿੱਛੇ ਕੋਈ ਨਾ ਕੋਈ ਕਹਾਣੀ ਹੁੰਦੀ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਦਲੇਰ ਮਹਿੰਦੀ ਦੇ ਨਾਮ ਦੇ ਪਿੱਛੇ ਵੀ ਇੱਕ ਮਜ਼ੇਦਾਰ ਕਿੱਸਾ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪੇਰੈਂਟਸ ਨੇ ਡਾਕੂ ਦਲੇਰ ਸਿੰਘ ਦੇ ਨਾਮ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਨਾਮ ਦਲੇਰ ਮਹਿੰਦੀ ਰੱਖਿਆ ਸੀ। ਇਸੇ ਦੇ ਵਿੱਚ ਜਦ ਦਲੇਰ ਵੱਡੇ ਹੋਏ ਤਾਂ ਮਸ਼ਹੂਰ ਗਾਇਕ ਪਰਵੇਸ਼ ਮਹਿੰਦੀ ਨੇ ਆਪਣੇ ਨਾਮ ਦੇ ਨਾਲ ਉਹਨਾਂ ਦੇ ਨਾਮ ਅੱਗੇ ਸਿੰਘ ਦੀ ਜਗ੍ਹਾ ਮਹਿੰਦੀ ਜੋੜ ਦਿੱਤਾ। ਜੀ ਹਾਂ, ਇਸ ਤਰ੍ਹਾਂ ਦਲੇਰ ਸਿੰਘ ਦਲੇਰ ਮਹਿੰਦੀ ਬਣ ਗਿਆ। ਦੋ ਨਾਮਾਂ ਦੇ ਨਾਲ ਜੋੜ ਕੇ ਉਹਨਾਂ ਦਾ ਪੂਰਾ ਨਾਮ ਰੱਖਿਆ ਗਿਆ ਜੋ ਹੁਣ ਇੱਕ ਫੇਮਸ ਨਾਮ ਬਣ ਗਿਆ ਹੈ। ਇਸੇ ਦੇ ਨਾਲ ਜੇਕਰ ਕਹੀਏ ਤਾਂ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਮਿਊਜ਼ਿਕ ਦੇ ਨਾਲ ਬਚਪਨ ਤੋਂ ਹੀ ਪਿਆਰ ਸੀ ਅਤੇ ਜੇਕਰ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਉੱਥੇ ਹੀ ਗਾਣਾ ਸਿੱਖਣ ਦੇ ਲਈ ਦਲੇਰ ਮਹਿੰਦੀ ਨੇ 11 ਸਾਲਾਂ ਦੀ ਉਮਰ ਦੇ ਵਿੱਚ ਘਰ ਛੱਡ ਦਿੱਤਾ ਸੀ ਅਤੇ ਘਰ ਤੋਂ ਭੱਜ ਕੇ ਗੋਰਖਪੁਰ ਦੇ ਰਹਿਣ ਵਾਲੇ ਉਸਤਾਦ ਰਾਹਤ ਅਲੀ ਖਾਨ ਸਾਹਿਬ ਦੇ ਇੱਥੇ ਪਹੁੰਚ ਗਏ ਸੀ। ਇੱਕ ਸਾਲ ਤੱਕ ਉਹ ਉੱਥੇ ਹੀ ਰਹੇ। 13 ਸਾਲ ਦੀ ਉਮਰ ਦੇ ਵਿੱਚ ਦਲੇਰ ਨੇ ਉੱਤਰ ਪ੍ਰਦੇਸ਼ ਦੇ ਜੌਨਪੁਰ ਦੇ ਵਿੱਚ ਲਗਭਗ 20,000 ਲੋਕਾਂ ਦੇ ਵਿੱਚ ਆਪਣੀ ਸਟੇਜ ਪਰਫਾਰਮੈਂਸ ਦਿੱਤੀ ਅਤੇ ਉਸ ਤੋਂ ਬਾਅਦ ਦਲੇਰ ਮਹਿੰਦੀ ਨੇ ਕਦੀ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਸੁਪਰ ਡੁਪਰ ਹਿੱਟ ਐਲਬਮਸ ਦੇ ਨਾਲ ਆਪਣੀ ਬਾਲੀਵੁੱਡ ਅਤੇ ਬੋਲੀਵੁੱਡ ਦੇ ਵਿੱਚ ਖਾਸ ਜਗ੍ਹਾ ਬਣਾ ਲਈ। ਅੱਜ ਉਹ ਆਪਣਾ ਜਨਮਦਿਨ ਮਨਾ ਰਹੇ ਨੇ, ਉਹਨਾਂ ਦੇ ਜਨਮਦਿਨ 'ਤੇ ਉਹਨਾਂ ਨੂੰ ਹਾਰਦਿਕ ਵਧਾਈ। ਫਿਲਮਾਂ ਦੇ ਵਿੱਚ ਸ਼ਾਨਦਾਰ ਅਦਾਕਾਰੀ ਕਰਨ ਵਾਲੇ ਰਣਵੀਰ ਸ਼ੋਰੀ ਦਾ ਜਨਮ 18 ਅਗਸਤ 1972 ਜਲੰਧਰ ਦੇ ਵਿੱਚ ਹੋਇਆ ਸੀ। ਅਭਿਨੇਤਾ ਬਣਨ ਤੋਂ ਪਹਿਲਾਂ ਰਣਵੀਰ ਸ਼ੋਰੀ ਨੇ ਸਾਲ 1997 ਦੇ ਵਿੱਚ ਬਤੌਰ ਵੀਜੇ ਕੰਮ ਕੀਤਾ। ਜੀ ਹਾਂ, ਬਤੌਰ ਵੀਜੇ ਕੰਮ ਕਰਦੇ ਹੋਏ ਉਹਨਾਂ ਦਾ ਰੁਝਾਨ ਫਿਲਮਾਂ ਦੇ ਵੱਲ ਗਿਆ ਅਤੇ ਉਹਨਾਂ ਨੇ ਫਿਲਮਾਂ ਦੇ ਵਿੱਚ ਅਦਾਕਾਰੀ ਕਰਨ ਦਾ ਡਿਸੀਜ਼ਨ ਲਿਆ। ਰਣਵੀਰ ਸ਼ੋਰੀ ਨੇ ਸਾਲ 2002 ਦੇ ਵਿੱਚ ਆਈ ਫਿਲਮ ਇੱਕ ਛੋਟੀ ਸੀ ਲਵ ਸਟੋਰੀ ਦੇ ਨਾਲ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ। ਇਸ ਫਿਲਮ ਦਾ ਨਿਰਦੇਸ਼ਨ ਸ਼ਸ਼ੀ ਲਾਲ ਨਈਅਰ ਨੇ ਕੀਤਾ। ਪਹਿਲੀ ਫਿਲਮ ਦੇ ਨਾਲ ਰਣਵੀਰ ਸ਼ੋਰੀ ਨੂੰ ਦਰਸ਼ਕਾਂ ਨੇ ਖੂਬ ਪਿਆਰ ਦਿੱਤਾ।
इस फिल्म के बाद रणवीर ने कई होर फिल्मों के विच काम किया, पर जो असल पहचान उन्होंने मिली वो मिली मधुर भंडारकर की फिल्म ट्रैफिक सिग्नल तो। यह फिल्म साल 2007 के वड्डे पर्दे पर रिलीज़ हुई, जिस विच रणवीर शोरी के अलावा कुणाल खेमू, नीतू चंद्रा, कोकना सेन मुख भूमिका के नज़र आई। रणवीर शोरी जिन्ना अपनी फिल्मों लेकर चर्चा के उस तो ज़्यादा वो अपनी निजी जिंदगी लैके भी चर्चा के रेंगे ने। जी हाँ, जिते रणवीर शोरी फिल्मों के अपनी अदाकारी के नाल सब का दिल जितते नहीं, उत्थे ही रणवीर शोरी के अलग अलग अदाकारावां दे नाल नाम भी जोड़े जाते हैं। तुहानू दस दिए कि रणवीर शोरी उस समय सुर्खियों के आ गए थे जदों उन्हां दा अफेयर पूजा भट्ट के नाल दस्या जाता सी। जी हाँ, रणवीर शोरी पूजा भट्ट नूं कहा जाता कि डेट कर चुके ने अते दोनों काफ़ी समय तक रिलेशनशिप के विच वी रहे सी, पर दोनों कभी एक ना हो सके। इस दे नाल दस दिए कि रणवीर शोरी ने कोकना सेन दे नाल व्याह करवाया सी, पर उन्हां दा व्याह भी ज़्यादा समय तक नहीं चलिया। जी हाँ, दोनों ने साल 2010 दे विच व्याह करवाया अते 2020 दे विच अलग हो गए। तुहानूं दस दिए कि इस जोड़ी का एक बेटा है। वैसे रणवीर शोरी ने अपने करियर की शुरुआत साल 1997 दे विच वीजे के रूप के विच की सी। तो तुहानूं दस दिए कि उस तो बाद फिल्मों के वल रुझान होंदे होंदे एक छोटी सी लव स्टोरी के नाल फिल्मों के विच डेब्यू किया। इस तो अलावा रणवीर शोरी ने कई फिल्मों के विच काम किया, जिदा कि जिस्म, लक्ष्मे, प्यार के साइड इफेक्ट्स, ट्रैफिक सिग्नल, भेजा फ्राई, नो स्मोकिंग, आजा नचले, सिंग इज किंग, फैशन, चांदनी चौक टू चाइना, एक था टाइगर, बजाते रहो, तितली अते होर भी कई सारिया फिल्मां। इसी दे नाल गल करिए तां फिलहाल रणवीर 2020 दे विच अपनी पत्नी कोकना सेन तो अलग हो गए। रणवीर शोरी की अदाकारी नूं जिथे इन्ना सारा प्यार मिलता है, उत्थे ही उन्हां दा अलग अलग अदाकारावां दे नाल नाम भी जोड़िया जाता है। फिलहाल अज रणवीर शोरी का जन्मदिन है, उन्होंने जन्मदिन से उन्होंने हार्दिक मुबारकबाद। अदाकारा कंगना रनौत, जी हाँ, जो कि विवादा दे विच हमेशा घिरी रहिंदी है। तो जेकर गल करिए हुण अदाकारा ने अपनी ताकड़ फिल्म की शूटिंग पूरी कर ली है, तो जिद्दां ही वापस परती है उदों ही वैस्टर्न तो सूट दे विच आ गई, यानी कि ब्लू सूट दे विच एयरपोर्ट ते स्पॉट हुई है कंगना रनौत। बेहद खूबसूरत अंदाज दे विच लग रही सी, दिख रही सी कंगना, तुसी भी मारो एक नज़र। बॉलीवुड की ताकत एक्ट्रेस, जी हाँ, कंगना रनौत अपनी आने वाली फिल्म ताकत की शूटिंग खत्म करके इंडिया वापस आ चुकी है। जी हाँ, जिते अपनी भैन रंगोली और भतीजे के नाल एयरपोर्ट से स्पॉट की गई। तुहानू दस दिए कि बॉलीवुड एक्ट्रेस कंगना रनौत जल्द ही ताकत फिल्म के नज़र आने वाली है, तो हुण हाल ही के उसनू एयरपोर्ट से भी स्पॉट किया गया। कंगना का एयरपोर्ट लुक सोशल मीडिया से काफ़ी ज़्यादा वायरल हो रहा है, जिस विच उन्होंने ब्लू कलर का सूट पहना हुआ है ते नाल ही शेड्स लगाए हुए ने। जेकर गल करिए तो कंगना विवादों के हमेशा शाही रहती है, आए दिन नित नवा विवाद उन्हों का देखने मिलता है। तो इस ही तरह कंगना की भैन रंगोली है जो कि इन्हें दिन मुसीबतों के है। जी हाँ, कंगना के नाल उन्होंने भैन रंगोली के खिलाफ भी कॉपीराइट का केस फाइल होया है। तो तुम्हें दस दिए कि रंगोली तो हालांकि इस मामले के हाले तक कोई पूछगिछ नहीं हुई, पर इस मामले के राइटर आशीष कौल ने खार पुलिस के थाने के उच्च अधिकारियों अपनी लिखित शिकायत भी भेजी है। दस दिए कि कंगना एयरपोर्ट के ब्लू सूट के काफ़ी अट्रैक्टिव लग रही थी, उन्हों की इस एयरपोर्ट लुक न काफ़ी पसंद भी किया जा रहा है। तो इन्हों तस्वीर सोशल मीडिया से काफ़ी ज़्यादा वायरल भी हो रही ने। वर्क फ्रंट की गल करिए कंगना के कोल इन्हें दिन फिल्मों की लाइन लगी हुई है, तो अपने प्रोजेक्ट्स को पूरा करन दे विच लगी हुई है। तो नाल दी नाल सोशल मीडिया की गल करिए कंगना रनौत सोशल मीडिया से भी काफ़ी ज़्यादा एक्टिव रहती है, उन्हों दी तस्वीर वीडियोज़ सोशल मीडिया से वायरल होंदिया रहिंदिया ने। तो हाल ही दे विच उन्हों दी ट्रांसपेरेंट ड्रेस नूं पाईआं तस्वीर भी सोशल मीडिया से काफ़ी वायरल हुईआं सी, जिस तों बाद ट्रोलरस ने उन्हां नूं काफ़ी झाड़ पाई सी। उस तों बाद फिर तो ट्रोलरस की परवाह किए बिना कंगना ने अपनी बिकनी दे विच तस्वीर सोशल मीडिया से शेयर कीतियां सी। तुसीं भी देखो कंगना रनौत दा एयरपोर्ट ते इह दिलकश अंदाज। क्यूट एक्ट्रेस वाणी कपूर नूं भी एयरपोर्ट ते कीता गया स्पॉट। दस दिए कि वाणी कपूर भी नहीं लग रही सी किसी तो घट। जी हाँ, वाइट कलर दे टॉप दे नाल ब्लैक कलर दी जीन्स नाल अपने लुक नूं कंप्लीट कीता सी, नाल स्लिंग बैग कैरी कीता हुआ सी। शेड्स लगा के वाणी ने अपनी
ਕਿਊਟ ਲੁੱਕ ਨੂੰ ਕੰਪਲੀਟ ਕੀਤਾ ਸੀ ਅਤੇ ਇੱਥੇ ਬਾਨੀ ਕਪੂਰ ਕੋਵਿਡ ਪ੍ਰੋਟੋਕੋਲ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਮਾਸਕ ਲਗਾਏ ਸੀ। ਬਾਨੀ ਕਪੂਰ ਦੀ ਗੱਲ ਕਰੀਏ ਤਾਂ ਬਾਨੀ ਕਪੂਰ ਵੈਲ ਬੋਟਮ ਸ਼ਮਸ਼ੀਰਾਂ ਦੇ ਵਿੱਚ ਨਜ਼ਰ ਆਉਣ ਵਾਲੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਬਾਨੀ ਕਪੂਰ ਦੇ ਅਪਕਮਿੰਗ ਪ੍ਰੋਜੈਕਟਸ ਦੇ ਵਿੱਚ ਚੰਡੀਗੜ੍ਹ ਕਰੇ ਆਸ਼ਕੀ ਵੀ ਇੱਕ ਹੈ। ਤੁਹਾਨੂੰ ਦੱਸ ਦਈਏ ਕਿ ਬਾਨੀ ਕਪੂਰ ਨੇ ਵਾਰ, ਬੇਫਿਕਰੇ, ਸ਼ੁੱਧ ਦੇਸੀ ਰੋਮਾਂਸ ਵਰਗੀਆਂ ਫਿਲਮਾਂ ਦੇ ਵਿੱਚ ਆਪਣੇ ਦਮਦਾਰ ਕਿਰਦਾਰ ਦੇ ਨਾਲ ਵੱਖਰੀ ਪਹਿਚਾਣ ਬਣਾਈ ਸੀ। ਬਾਲੀਵੁੱਡ ਦੀ ਦੇਸੀ ਗੱਲ ਜੋ ਹੈ ਵਿਦੇਸੀ ਨੂੰ, ਜੀ ਹਾਂ, ਗੱਲ ਕਰ ਰਹੇ ਹਾਂ ਪ੍ਰਿਯੰਕਾ ਚੋਪੜਾ ਦੀ। ਬਾਲੀਵੁੱਡ ਦੀਆਂ ਹੱਦਾਂ 'ਚੋਂ ਨਿਕਲ ਕੇ ਖੁਦ ਨੂੰ ਗਲੋਬਲ ਸਟਾਰ ਦੇ ਰੂਪ ਦੇ ਵਿੱਚ ਸਥਾਪਿਤ ਕਰ ਚੁੱਕੀ ਪ੍ਰਿਯੰਕਾ ਚੋਪੜਾ ਹੁਣ ਇੱਕ ਨਵੀਂ ਜ਼ਿੰਮੇਵਾਰੀ ਕਬੂਲ ਕੀਤੀ ਹੈ। ਜੀ ਹਾਂ, ਉਹਨਾਂ ਨੂੰ ਮਿਆਮੀ ਯਾਨੀ ਕਿ ਮੁੰਬਈ ਫਿਲਮ ਫੈਸਟੀਵਲ ਦੀ ਚੇਅਰਪਰਸਨ ਨਿਯੁਕਤ ਕੀਤਾ ਗਿਆ। ਪ੍ਰਿਯੰਕਾ ਚੋਪੜਾ ਨੇ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਦੇ ਰਾਹੀਂ ਦਿੰਦੇ ਹੋਏ ਕਿਹਾ ਕਿ ਉਹ ਭਾਰਤੀ ਸਿਨੇਮਾ ਨੂੰ ਵਿਸ਼ਵ ਪੱਧਰ 'ਤੇ ਲੈ ਕੇ ਜਾਵੇਗੀ। ਦ ਕੌਨਫਲੂਐਂਸ ਆਫ ਇੰਡੀਅਨ ਐਂਡ ਵਰਲਡ ਸਿਨੇਮਾ is something I'm so excited about. So to begin with, adapting to a new paradigm, Jio Mami will have an expanded timeline this year. Instead of being a film festival that happens over 1 week, it is now going to pan out from October 2021 to March 2022. There's much being planned, and together with the amazing team, we aim to create something meaningful and impactful in the world of cinema, and one that we can all be so proud of. ਜੀ ਹਾਂ, ਪ੍ਰਿਯੰਕਾ ਚੋਪੜਾ ਨੇ ਰਿਨਾਊਂਡ ਫਿਲਮ ਮੇਕਰ ਦੇ ਇੱਕ ਕੋਟ ਦੇ ਨਾਲ ਆਪਣੀ ਗੱਲ ਸ਼ੁਰੂ ਕੀਤੀ ਅਤੇ ਲਿਖਿਆ ਕਿ ਹੁਣ ਸਾਨੂੰ ਪਹਿਲਾਂ ਤੋਂ ਕਿਤੇ ਵੱਧ ਇੱਕ ਦੂਜੇ ਨਾਲ ਗੱਲ ਕਰਨ ਦੀ ਜ਼ਰੂਰਤ ਹੈ। ਅਸੀਂ ਕਿਸ ਤਰ੍ਹਾਂ ਦੁਨੀਆ ਨੂੰ ਦੇਖਦੇ ਹਾਂ ਇਹ ਸਮਝਣ ਦੀ ਜ਼ਰੂਰਤ ਹੈ। ਇਸ ਲਈ ਸਿਨੇਮਾ ਸਭ ਤੋਂ ਵੱਡਾ ਮਾਧਿਅਮ ਹੈ। ਪ੍ਰਿਯੰਕਾ ਨੇ ਲਿਖਿਆ ਕਿ ਇਸ ਵਿਚਾਰ ਨਾਲ ਮੈਂ ਨਵੀਂ ਭੂਮਿਕਾ ਨਿਭਾਉਣ ਦੇ ਲਈ ਤਿਆਰ ਹਾਂ। ਜੀਓ ਮਾਮੀ ਫਿਲਮ ਫੈਸਟੀਵਲ ਦੀ ਚੇਅਰਪਰਸਨ। ਅੱਗੇ ਉਹਨਾਂ ਨੇ ਲਿਖਿਆ ਕਿ ਭਾਰਤ ਦਾ ਅਗਰਾਨੀ ਫਿਲਮ ਫੈਸਟੀਵਲ ਇੱਕ ਸੋਚ ਰੱਖਣ ਵਾਲੇ ਲੋਕਾਂ ਦੀ ਇੱਕ ਬਿਹਤਰੀਨ ਟੀਮ ਨਾਲ ਕੰਮ ਕਰਦੇ ਹੋਏ ਅਸੀਂ ਇਸ ਫੈਸਟੀਵਲ ਨੂੰ ਨਵੀਂ ਊਰਜਾ ਨਾਲ ਨਵਾਂ ਰੂਪ ਦੇ ਰਹੇ ਹਾਂ। ਇਹ ਜ਼ੋਰਦਾਰ ਬਦਲਾਅ ਬੀਤੇ 2 ਸਾਲਾਂ 'ਚ ਦੁਨੀਆ ਜਿਸ ਤਰ੍ਹਾਂ ਬਦਲੀ ਹੈ ਉਸੇ ਅਨੁਸਾਰ ਹੋਵੇਗਾ। ਇਹ ਨਵੀਂ ਸ਼ੁਰੂਆਤ ਲਈ ਮੈਂ ਬੇਹੱਦ ਐਕਸਾਈਟਡ ਹਾਂ। ਜੀ ਹਾਂ, ਦੱਸਦੀ ਕਿ ਪ੍ਰਿਯੰਕਾ ਚੋਪੜਾ ਤਾਂ ਜਿੱਥੇ ਐਕਸਾਈਟਡ ਹੈ ਹੀ ਹੈ, ਨਾਲ ਦੀ ਨਾਲ ਉਹਨਾਂ ਦੇ ਫੈਨਸ ਵੀ ਪ੍ਰਿਯੰਕਾ ਚੋਪੜਾ ਦੀ ਇਸ ਉਪਲਬਧੀ ਨੂੰ ਲੈ ਕੇ ਕਾਫੀ ਖੁਸ਼ ਨੇ। ਜੀ ਹਾਂ, ਪ੍ਰਿਯੰਕਾ ਚੋਪੜਾ ਜਿੱਥੇ ਪ੍ਰਿਯੰਕਾ ਚੋਪੜਾ ਨੇ ਦੇਸ਼ ਦਾ ਨਾਮ ਵਿਦੇਸ਼ਾਂ ਦੇ ਵਿੱਚ ਵੀ ਚਮਕਾਇਆ ਹੋਇਆ, ਉੱਥੇ ਹੀ ਹੁਣ ਉਹਨਾਂ ਨੇ ਭਾਰਤੀ ਸਿਨੇਮਾ ਨੂੰ ਲੈ ਕੇ ਵੀ ਇੱਕ ਵੱਡਾ ਦਾਅਵਾ ਕਰ ਦਿੱਤਾ। ਜੀ ਹਾਂ, ਅਤੇ ਵਾਅਦਾ ਵੀ ਕੀਤਾ ਹੈ ਕਿ ਉਹ ਇਸ ਨੂੰ ਵਿਸ਼ਵ ਪੱਧਰ 'ਤੇ ਲੈ ਕੇ ਜਾਵੇਗੀ। ਪ੍ਰਿਯੰਕਾ ਚੋਪੜਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਵਿਦੇਸੀ ਬੋਏਫ੍ਰੈਂਡ ਨਿਕ ਜੋਨਸ ਦੇ ਨਾਲ ਵਿਆਹ ਕੀਤਾ ਸੀ। ਜੀ ਹਾਂ, ਜਿਸ ਤੋਂ ਪਹਿਲਾਂ ਵੀ ਉਹਨਾਂ ਦੇ ਡੇਟ ਕਰਨ ਦੀਆਂ ਕਾਫੀ ਖਬਰਾਂ ਉੱਡੀਆਂ ਸੀ ਅਤੇ ਉਹ ਕਾਫੀ ਚਰਚਾ ਦਾ ਵਿਸ਼ਾ ਵੀ ਬਣੀਆਂ ਹੋਈਆਂ ਸੀ। ਅਤੇ ਤੁਹਾਨੂੰ ਦੱਸ ਦਈਏ ਕਿ ਇੱਕਦਮ ਫਿਰ ਪ੍ਰਿਯੰਕਾ ਚੋਪੜਾ ਨੇ ਜਦੋਂ ਆਪਣੀਆਂ ਤਸਵੀਰਾਂ ਸਭ ਦੇ ਨਾਲ ਸਾਂਝੀਆਂ ਕੀਤੀਆਂ ਤਾਂ ਕਲੀਅਰ ਹੋ ਗਿਆ ਕਿ ਨਿਕ ਜੋਨਸ ਅਤੇ ਪ੍ਰਿਯੰਕਾ ਚੋਪੜਾ ਆਪਸ ਦੇ ਵਿੱਚ ਡੇਟ ਕਰ ਰਹੇ ਨੇ ਅਤੇ ਜਲਦ ਵਿਆਹ ਕਰਵਾਉਣ ਜਾ ਰਹੇ ਨੇ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਜੋੜੀ ਬੇਹੱਦ ਖੁਸ਼ ਹੈ ਇੱਕ ਦੂਜੇ ਨਾਲ ਅਤੇ ਇਹਨਾਂ ਦੇ ਫੈਨਸ ਵੀ ਇਹਨਾਂ ਦੀ ਜੋੜੀ ਨੂੰ ਦੇਖ ਕੇ ਬਖੂਬੀ ਪਿਆਰ ਦਿੰਦੇ ਨੇ। ਜਾਂ ਜੇਕਰ ਗੱਲ ਕਰੀਏ ਪ੍ਰਿਯੰਕਾ ਚੋਪੜਾ ਦੀ ਅਤੇ ਨਿਕ ਜੋਨਸ ਦੀ ਜੋੜੀ ਦੀ ਤਾਂ ਆਏ ਦਿਨ ਹੀ ਸੋਸ਼ਲ ਮੀਡੀਆ 'ਤੇ ਆਪਣੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਰਹਿੰਦੇ ਨੇ ਜਿਸ ਵਿੱਚ ਉਹ ਬੇਹੱਦ ਪਿਆਰੇ ਲੱਗਦੇ ਨੇ ਅਤੇ ਫੈਨਸ ਉਹਨਾਂ ਦੀਆਂ ਇਹਨਾਂ ਤਸਵੀਰਾਂ 'ਤੇ ਕਾਫੀ ਜ਼ਿਆਦਾ ਪਿਆਰ ਵੀ ਨਚਾਉਂਦੇ ਨੇ। ਸੋਸ਼ਲ ਮੀਡੀਆ 'ਤੇ ਵੈਸੇ ਵੀ ਪ੍ਰਿਯੰਕਾ ਚੋਪੜਾ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਹੈ ਜਿੱਥੇ ਕਿ ਆਪਣੀਆਂ ਤਸਵੀਰਾਂ ਦੇ ਨਾਲ ਨਾਲ ਆਪਣੀਆਂ ਪੁਰਾਣੀਆਂ ਯਾਦਾਂ ਵੀ ਆਪਣੇ ਫੈਨਸ ਦੇ ਨਾਲ ਸਾਂਝੀਆਂ ਕਰਦੀ ਰਹਿੰਦੀ ਹੈ। ਇਸ ਦੇ ਨਾਲ ਹੀ ਆਪਣੀਆਂ ਹੌਟ ਅਤੇ ਕਿਊਟ ਤਸਵੀਰਾਂ ਵੀ ਆਪਣੇ ਫੈਨਸ 'ਤੇ ਰੂਬਰੂ ਕਰਦੀ ਰਹਿੰਦੀ ਹੈ। ਨਾਲ ਦੀ ਨਾਲ ਆਪਣੇ ਜੋੜੀਦਾਰ ਨਿਕ ਜੋਨਸ ਦੀਆਂ ਤਸਵੀਰਾਂ ਵੀ ਆਪਣੇ ਨਾਲ ਉਹ ਸ਼ੇਅਰ ਕਰਦੀ ਹੈ ਜਿਸ ਨੂੰ ਬੇਇੰਤਹਾ ਉਹਨਾਂ ਦੇ ਫੈਨਸ ਪਿਆਰ ਦਿੰਦੇ ਨੇ। ਹਾਲਾਂਕਿ ਕਈ ਟ੍ਰੋਲਰਸ ਉਹਨਾਂ ਨੂੰ ਉਹਨਾਂ ਦੇ ਵਿਆਹ ਨੂੰ ਲੈ ਕੇ ਕਾਫੀ ਜ਼ਿਆਦਾ ਟ੍ਰੋਲ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਪਰ ਉਹ ਟ੍ਰੋਲਰਸ ਦੀ ਪਰਵਾਹ ਕੀਤੇ ਬਿਨਾਂ ਹੀ ਆਪਣੀਆਂ ਅਤੇ ਆਪਣੇ ਪਤੀ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਅਕਾਊਂਟਸ 'ਤੇ ਸ਼ੇਅਰ ਕਰਦੀ ਰਹਿੰਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ। ਜੀ ਹਾਂ, ਪ੍ਰਿਯੰਕਾ ਚੋਪੜਾ ਨੂੰ ਮੈਮੀ ਫਿਲਮ ਫੈਸਟੀਵਲ ਦੀ ਚੇਅਰਪਰਸਨ ਨਿਯੁਕਤ ਕੀਤਾ ਗਿਆ ਹੈ। ਬਿਗ ਬਾਸ ਸ਼ੁਰੂ ਹੋ ਗਿਆ, ਮੈਨੂੰ ਜਾਣੇ ਦਿਓ। ਬਿਗ ਬਾਸ, ਬਿਗ ਬਾਸ, ਮੈਂ ਆ ਰਹੀ ਹਾਂ। ਬਿਗ ਬਾਸ ਕਿਉਂ ਨਹੀਂ ਜਾਣੇ ਦੇ ਰਹੇ ਆਪ ਲੋਕ, ਮੈਨੂੰ ਜਾਣੇ ਦਿਓ। ਰਾਖੀ ਰਾਖੀ ਰਾਖੀ, ਮੈਂ ਭੂਖ ਹੜਤਾਲ ਕਰ ਦੂੰਗੀ, ਮੈਂ ਯਹੀਂ ਰਹਿ ਜਾਊਂਗੀ। ਅਦਾਕਾਰਾ ਰਾਖੀ ਸਾਵੰਤ, ਜੀ ਹਾਂ, ਕੋਈ ਵੀ ਮੌਕਾ ਨਹੀਂ ਛੱਡਦੀ ਲੋਕਾਂ ਨੂੰ ਐਂਟਰਟੇਨ ਕਰਨ ਦਾ। ਜੀ ਹਾਂ, ਅਤੇ ਹਰ ਵਾਰ ਆਪਣੇ ਕੁਝ ਅਲੱਗ ਅੰਦਾਜ਼ ਨਾਲ ਲੋਕਾਂ ਨੂੰ ਕਿਤੇ ਨਾ ਕਿਤੇ ਹੈਰਾਨ ਵੀ ਕਰ ਦਿੰਦੇ ਨੇ।
तो तुहानू दस दी कि राखी सावंत ने कुछ अजिहा कर दिता है जिसन देख के हर कोई हैरान हो गया। जी हाँ, राखी ने इदा की अजीबो गरीब हरकत की है जिसन देख के तुसी भी हसोगे तो जबरदस्त वाला हैरान भी होंगे। दरअसल स्पाइडरमैन वर्गा कॉस्ट्यूम पा के राखी सावंत अचानक बिग बॉस के सैट के बाहर पहुँच गई तो जम के हंगामा कर लगी। बिग बॉस के ना बुलाए जाने लैके राखी ने पहल अपनी नाखुशी जाहिर की, फिर उन्होंने जो किया इसकी उम्मीद शायद ही किसी ने की हो। जी हाँ, बिग बॉस के घर के दाखिल होने लिए राखी बकायदा अपना बैग लैके आई तो सिक्योरिटी गार्ड ने जो उन्होंने अंदर नहीं जान दिता तो वह घर के बाहर ही बैठ गई। राखी का यह अंदाज पेपराजी ने कर लिया कैद। जी हाँ, जिते राखी लग रही है बेहद एंटरटेनिंग ते हर कोई इस वीडियो में देख के हो रहा है हैरान। जी हाँ, तुहानू दस दें कि राखी जो कि स्पाइडरमैन की कॉस्ट्यूम पा के बिग बॉस के घर के बाहर बैठी है तो जम के हंगामा कर रही है तो इसनों देखने तो बाद लोग हंस रहे हैं। तो दस दिए कि कॉस्ट्यूम की गल तो हो ही है, इस अलावा राखी ने गले के एक मोटी फेक गोल्ड चेन भी पाई हुई सी। वीडियो दे विच राखी गोल्ड ज्वैलरी दे नाल बिग बॉस के अंदर शामिल होने के लिए बहुत ज़्यादा जिद कर रही है। तुहानू दस दिए कि राखी सावंत बिग बॉस 14 के बतौर चैलेंजर शामिल हुई सी ते उन्होंने उत्थे भी जम के ड्रामा किया सी ते सीजन के अंत में राखी सावंत ने 14 लाख रुपए का बैग लैके घर को अलविदा तक कह दिया सी। जैसा लगा कि मैं स्पाइडर वूमन बन के आऊँगी, ढेर सारा मैंने गोल्ड पहना है, 2-4 शॉप को मैंने लूटा है, ये गोल्ड मैं लालच देने के लिए पहना है अंदर कंटेस्टेंट को कि उनको मैं ये गोल्ड का लालच दे दूंगी तो वो लोग मुझे कभी भी नॉमिनेट नहीं करेंगे। और मुझे लगा कि मैं कहीं किसी को नहीं दिखूंगी, स्पाइडरमैन है कोई मुझे पहचान नहीं पाएगा, इसलिए मैंने स्पाइडरमैन का लुक लिया है और बिग बॉस जो है वो बहुत इम्प्रेस हो जाएंगे मुझसे। और मैं अपना जो ये वाला जो है पिच वाला जो है जाला सब पे फैलाऊंगी और ऐसे जाले पे चढ़ के, यहाँ पे चढ़ने का कोई सुविधा नहीं है बट मेरा अच्छा वुड से बात हो चुका है तो दे आर वेरी हैप्पी कि मैं इंटरेस्ट दिखा रही हूँ जाने के लिए और मुझे कोई रोक नहीं सकता। इसे दे गल करिए तो बॉलीवुड अदाकारा भी स्पॉट होंगे रहेंदियां ने पेपराजी के कैमरे के। जी हाँ, तो हाल ही के अमीषा पटेल भी एयरपोर्ट से हुई है स्पॉट। वाइट टॉप जिसते बच्चों के फेवरेट मिकी माउस बने हुए से पहनया हुआ सी, इसे दे ब्लैक जैगिंग के नाल येलो कलर के पर्स में कैरी करके अपने लुक न कंप्लीट किया हुआ सी, सनग्लासिस भी लगाई हुई सी। तो तुम दस दिए कि अपने लुक को होर अट्रैक्टिव बनाने लिए कैप के नाल वाइट शू भी अमीषा ने पाए हुए सी। तो अमीषा इस लुक के काफ़ी ज़्यादा प्यारी लग रही सी, तुसी भी मारो एक नज़र। अदाकार सोनू सूद ने जिथे लखा करोड़ा लोगों का कोविड के दौरान मदद करके दिल जितया उतें ही लोग अपने अपने तरीके दे नाल इन्हों धन्नवाद या फिर इन प्रति जो अपनी प्यार है वह जाहिर कर रहे हैं। इदा ही प्यार जाहिर किया है माउंटेनर उमा सिंह होना ने। जी हाँ, जिन्होंने उच्च मुकाम हासिल करके उसका श्रेय सोनू सूद को दे दिता है। तुसी भी देखो। कोरोना वायरस महामारी विचाले लखा लोगों नू अपने घर पहुंचाने वाले अदाकार सोनू सूद लगातार अपने फैंस दे कीते गए कमां नू लैके सुर्खियां बटोर रहे ने। हाल ही दे विच एक माउंटेनर ने किलिमंजारो पहाड़ ते जित प्राप्त की है अते सोनू सूद नू जित समर्पित की है जिसकी तस्वीर सोशल मीडिया ते काफ़ी ज़्यादा वायरल हो रही है। जी हाँ, दसिया जा रहा है कि उत्तर प्रदेश के गोरखपुर के रहन वाले माउंटेनर अते साइकिल चालक उमा सिंह ने एक कारनामा कर दिखाया है। उन्होंने तंजानिया विच अफ्रीका की सब तो उची चोटी माउंट किलिमंजारो की चोटी ते चढ़ाई की है अते अपनी इस उपलब्धि नू सोनू सूद नू समर्पित कर दिता। उन्होंने
ਕੀਤੇ ਗਏ ਇਸ ਕੰਮ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਸ਼ਲਾਘਾ ਹੋ ਰਹੀ ਹੈ। ਜੀ ਹਾਂ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਉਮਾ ਸਿੰਘ ਨੇ ਦੱਸਿਆ ਕਿ ਉਹ 15 ਅਗਸਤ ਨੂੰ ਅਫਰੀਕਾ ਮਹਾਦੀਪ ਦੇ ਸਭ ਤੋਂ ਉੱਚੇ ਪਹਾੜ ਮਾਊਂਟ ਕਿਲਿਮੰਜਾਰੋ ਦੀ ਚੋਟੀ ਤੇ ਸਾਈਕਲ ਰਾਹੀਂ ਪੁੱਜੇ। ਉੱਥੇ ਹੀ ਉਹ ਉਸ ਸ਼ਖਸ ਨੂੰ ਸਲਾਮ ਕਰਨਾ ਚਾਹੁੰਦੇ ਸਨ ਜੋ ਪਹਿਲਾਂ ਤੋਂ ਹੀ ਉੱਚਾਈਆਂ ਤੇ ਹਨ। ਉਹਨਾਂ ਨੇ ਸੋਨੂ ਸੂਦ ਨੂੰ ਅਸਲੀ ਸੁਪਰ ਹੀਰੋ ਦੱਸਦੇ ਹੋਏ ਆਪਣੀ ਜਿੱਤ ਉਹਨਾਂ ਨੂੰ ਸਮਰਪਿਤ ਕੀਤੀ ਹੈ। ਜੀ ਹਾਂ, ਅਤੇ ਇਸੇ ਦੇ ਨਾਲ ਸੋਨੂ ਸੂਦ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਉਹਨਾਂ ਦੀ ਇਹ ਵੀਡੀਓ ਪੋਸਟ ਕੀਤੀ ਹੈ, ਜਿਸ ਤੋਂ ਬਾਅਦ ਇਸ ਖਬਰ ਦੀ ਹਰ ਪਾਸੇ ਚਰਚਾ ਹੈ। ਇਸੇ ਦੇ ਨਾਲ ਜੇਕਰ ਸੋਨੂ ਸੂਦ ਦੀ ਗੱਲ ਕਰੀਏ ਤਾਂ ਆਏ ਦਿਨ ਹੀ ਆਪਣੀਆਂ ਨਵੀਆਂ ਵੀਡੀਓਜ਼ ਦੇ ਨਾਲ ਉਹ ਜਿੱਥੇ ਲੋਕਾਂ ਦੇ ਰੂਬਰੂ ਹੁੰਦੇ ਨੇ ਉੱਥੇ ਛੋਟੇ ਬਿਜ਼ਨਸ ਨੂੰ ਤਵੱਜੋ ਵੀ ਦਿੰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੀਆਂ ਹੋਰ ਵੀ ਵੀਡੀਓਜ਼ ਵਾਇਰਲ ਹੋਈਆਂ ਸੀ। ਉਹਨਾਂ ਵਿੱਚੋਂ ਇੱਕ ਵੀਡੀਓ ਹੈ ਜਿੱਥੇ ਉਹ ਖੁਦ ਹੀ ਆਪਣਾ ਖਾਣਾ ਬਣਾਉਣ ਦੇ ਲਈ ਰਸੋਈ ਘਰ ਵਿੱਚ ਚਲੇ ਜਾਂਦੇ ਨੇ। ਜੀ ਹਾਂ, ਜਿਸ ਤੋਂ ਬਾਅਦ ਉਹਨਾਂ ਦੀ ਇਹ ਵੀਡੀਓ ਦੇਖਣ ਤੋਂ ਬਾਅਦ ਫੈਨਸ ਉਹਨਾਂ ਨੂੰ ਬੇਹੱਦ ਜ਼ਿਆਦਾ ਪਿਆਰ ਦੇ ਰਹੇ ਨੇ। ਅਤੇ ਜੇਕਰ ਗੱਲ ਕਰੀਏ ਸੋਨੂ ਸੂਦ ਦੀ ਅਦਾਕਾਰੀ ਦੀ ਤਾਂ ਸੋਨੂ ਸੂਦ ਦੀ ਅਦਾਕਾਰੀ ਤੋਂ ਤਾਂ ਹਰ ਕੋਈ ਪ੍ਰਭਾਵਿਤ ਹੋਇਆ ਹੀ ਫਿਰਦਾ, ਪਰ ਉਹਨਾਂ ਦੇ ਚੰਗੇ ਕਾਰਜਾਂ ਦੇ ਲਈ ਵੀ ਹਰ ਕੋਈ ਉਹਨਾਂ ਨੂੰ ਦਿਲ ਦੇ ਬੈਠਾ ਹੈ। ਜੀ ਹਾਂ, ਕਰੋਨਾ ਵਾਇਰਸ ਦੀ ਗੱਲ ਕਰੀਏ ਤਾਂ ਕੋਵਿਡ ਦੇ ਦੌਰਾਨ ਇਹਨਾਂ ਨੇ ਜੋ ਸ਼ਲਾਘਾਯੋਗ ਕਦਮ ਚੁੱਕੇ ਨੇ, ਜੀ ਹਾਂ, ਕਈ ਹਜ਼ਾਰਾਂ ਪ੍ਰਵਾਸੀਆਂ ਨੂੰ ਆਪਣੇ ਘਰਾਂ ਤੱਕ ਪਹੁੰਚਾਉਣ ਦਾ ਜੋ ਕੰਮ ਇਹਨਾਂ ਵੱਲੋਂ ਕੀਤਾ ਉਹ ਕਾਬਲੀਏ ਤਾਰੀਫ ਹੈ। ਉਸ ਤੋਂ ਬਾਅਦ ਸੋਨੂ ਸੂਦ ਨੇ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਵੱਖਰੀ ਜਗ੍ਹਾ ਬਣਾ ਲਈ। ਅਤੇ ਤੁਹਾਨੂੰ ਦੱਸ ਦਈਏ ਕਿ ਸੋਨੂ ਸੂਦ ਦੇ ਫੈਨਸ ਉਹਨਾਂ ਦੇ ਇਹਨਾਂ ਕੰਮਾਂ ਕਾਰਨ ਉਹਨਾਂ ਨੂੰ ਕਾਫੀ ਜ਼ਿਆਦਾ ਪਿਆਰ ਦੇ ਰਹੇ ਨੇ। ਅਤੇ ਹਾਲ ਹੀ ਦੇ ਵਿੱਚ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਾਂ ਫਿਰ ਉਮਾ ਸਿੰਘ ਨੇ ਆਪਣੀ ਜਿੱਤ ਦਾ ਜੋ ਉਹਨਾਂ ਨੂੰ ਸ਼੍ਰੇਅ ਦਿੱਤਾ, ਆਓ ਤੁਹਾਡੇ ਰੂਬਰੂ ਕਰਦੇ ਹਾਂ। ਪੰਜਾਬੀ ਮਸ਼ਹੂਰ ਗਾਇਕ ਸਿੰਘਾ, ਜੀ ਹਾਂ, ਜੋ ਆਪਣੇ ਗੀਤਾਂ ਦੇ ਲਈ ਜਾਣਿਆ ਜਾਂਦਾ ਹੈ, ਜਿੱਥੇ ਕਿ ਉਹਨਾਂ ਦੇ ਗੀਤ ਨੌਜਵਾਨਾਂ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਅਤੇ ਹੁਣ ਮਸ਼ਹੂਰ ਗਾਇਕ ਮਨਪ੍ਰੀਤ ਸਿੰਘ ਉਰਫ ਸਿੰਘਾ ਆਪਣੇ ਪੰਜਾਬੀ ਗੀਤਾਂ ਲਈ ਤਾਂ ਜਾਣਿਆ ਜਾਂਦਾ ਹੈ, ਪਰ ਵਿਵਾਦਾਂ ਦੇ ਵਿੱਚ ਵੀ ਫਸਦਾ ਹੋਇਆ ਨਜ਼ਰ ਆ ਰਿਹਾ। ਜੀ ਹਾਂ, ਅਤੇ ਇਸ ਦੇ ਨਾਲ ਹੀ ਉਹਨਾਂ ਦਾ ਇੱਕ ਹੋਰ ਸਾਥੀ ਵੀ ਫਸਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਥਾਣਾ ਸੋਹਾਣਾ ਦੀ ਪੁਲਿਸ ਨੇ ਗਾਇਕ ਸਿੰਘਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਮਹਿਲਪੁਰ ਦੇ ਵਸਨੀਕ ਅਤੇ ਉਸਦੇ ਸਾਥੀ ਗਾਇਕ ਜਗਪ੍ਰੀਤ ਸਿੰਘ ਉਰਫ ਜੱਗੀ ਵਾਸੀ ਸੰਗਰੂਰ ਦੇ ਪਿੰਡ ਅਮਰਗੜ੍ਹ ਦੇ ਖਿਲਾਫ਼ ਹਵਾ 'ਚ ਗੋਲੀਬਾਰੀ ਕਰਨ ਦੇ ਦੋਸ਼ ਦਾ ਮਾਮਲਾ ਦਰਜ ਕੀਤਾ ਹੈ। ਦੋਵਾਂ ਖਿਲਾਫ਼ FIR ਵੀ ਦਰਜ ਕਰ ਲਈ ਗਈ ਹੈ। ਤੁਹਾਨੂੰ ਦੱਸ ਦਈਏ ਗਾਇਕ ਸਿੰਘਾ ਅਤੇ ਉਹਨਾਂ ਦਾ ਸਾਥੀ ਜੱਗੀ ਕਾਰ ਦੇ ਵਿੱਚ ਸਨ। ਜੱਗੀ ਕਾਰ ਚਲਾ ਰਿਹਾ ਸੀ ਜਦਕਿ ਗਾਇਕ ਸਿੰਘਾ ਨਾਲ ਵਾਲੀ ਸੀਟ 'ਤੇ ਬੈਠਾ ਸੀ। ਕਾਰ 'ਚ ਚੱਲ ਰਹੇ ਸਿੰਘੇ ਦੇ ਗੀਤ 'ਤੇ ਸਿੰਘੇ ਨੇ ਆਪਣੇ ਸ਼ਾਇਦ ਹੋਸ਼ ਗਵਾ ਦਿੱਤੇ। ਜਿੱਦਾਂ ਹੀ ਸਿੰਘੇ ਨੇ ਆਪਣੇ ਇਸ ਗਾਣੇ ਤੋਂ ਹੋਸ਼ ਗਵਾਏ ਤਾਂ ਸ਼ਾਇਦ ਉਸਦਾ ਕਾਨੂੰਨ ਦਾ ਡਰ ਵੀ ਖਤਮ ਹੋ ਗਿਆ। ਉਸਨੇ ਖਿੜਕੀ 'ਚੋਂ ਪਿਸਤੌਲ ਕੱਢਿਆ ਅਤੇ ਹਵਾ 'ਚ ਗੋਲੀਆਂ ਚਲਾ ਦਿੱਤੀਆਂ। ਅਤੇ ਦੱਸਿਆ ਜਾ ਰਿਹਾ ਕਿ ਇਹਨਾਂ ਦੋਵਾਂ ਦੇ ਨਾਲ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਕਾਰ ਦੇ ਵਿੱਚ ਇੱਕ ਤੀਜਾ ਵਿਅਕਤੀ ਵੀ ਸੀ ਜੋ ਸਿੰਘਾ ਅਤੇ ਜੱਗੀ ਦੇ ਇਸ ਕਾਰਨਾਮੇ ਦੀ ਵੀਡੀਓ ਬਣਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਹਵਾ ਦੇ ਵਿੱਚ ਗੋਲੀਬਾਰੀ ਕਰਦੇ ਹੋਏ ਵੀਡੀਓ ਨੂੰ ਪੂਰਾ ਕਰਨ ਤੋਂ ਬਾਅਦ ਸਿੰਘਾ ਨੇ ਇਸ ਨੂੰ ਆਪਣੀ ਸਨੈਪਚੈਟ 'ਤੇ ਅਪਲੋਡ ਵੀ ਕੀਤਾ ਸੀ, ਪਰ ਕੁਝ ਸਮੇਂ ਬਾਅਦ ਜਦੋਂ ਸ਼ਾਇਦ ਵੀਡੀਓ ਅਪਲੋਡ ਕਰਨ 'ਚ ਸਿੰਘੇ ਨੂੰ ਗਲਤੀ ਮਹਿਸੂਸ ਹੋਈ ਤਾਂ ਸਿੰਘਾ ਨੇ ਤੁਰੰਤ ਇਸ ਨੂੰ ਡਿਲੀਟ ਵੀ ਕਰ ਦਿੱਤਾ। ਉਸ ਸਮੇਂ ਤੱਕ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਗਿਆ ਸੀ। ਦੱਸਿਆ ਜਾ ਰਿਹਾ ਕਿ ਜਿਸ ਸੜਕ 'ਤੇ ਵੀਡੀਓ ਸ਼ੂਟ ਕੀਤਾ ਜਾ ਰਿਹਾ ਸੀ ਉਹ ਸੋਹਾਣਾ ਗੁਰਦੁਆਰੇ ਦੇ ਸਾਹਮਣੇ ਬਣੀ ਹੋਮਲੈਂਡ ਸੁਸਾਇਟੀ ਵੱਲ ਜਾਣ ਵਾਲੀ ਸੜਕ ਦਾ ਰਸਤਾ ਹੈ। ਦਰਅਸਲ ਗਾਇਕ ਇਸ ਸੁਸਾਇਟੀ ਦੀ ਚੌਥੀ ਮੰਜ਼ਿਲ 'ਤੇ ਰਹਿੰਦਾ ਹੈ। ਵਾਇਰਲ ਵੀਡੀਓ ਫੜੇ ਜਾਣ ਤੋਂ ਬਾਅਦ ਸੋਹਾਣਾ ਪੁਲਿਸ ਸਟੇਸ਼ਨ ਨੇ ਦੋਵਾਂ ਦੇ ਖਿਲਾਫ਼ ਮਾਮਲਾ ਦਰਜ ਕਰ ਲਿਆ। ਹਾਲਾਂਕਿ ਖਬਰਾਂ ਦੀ ਮੰਨੀਏ ਤਾਂ ਹਜੇ ਤੱਕ ਦੋਵਾਂ 'ਚੋਂ ਕੋਈ ਵੀ ਗ੍ਰਿਫਤਾਰ ਨਹੀਂ ਹੋਇਆ। ਪੁਲਿਸ ਸੂਤਰਾਂ ਦੀ ਮੰਨੀਏ ਤਾਂ ਇਹ ਵੀਡੀਓ ਪਿਛਲੇ ਸਾਲ ਦੀ ਹੈ, ਜੀ ਹਾਂ, 14 ਅਗਸਤ ਦੀ ਰਾਤ ਦੀ ਦੱਸੀ ਜਾ ਰਹੀ ਹੈ। ਪੁਲਿਸ ਨੇ ਇਹਨਾਂ ਦੋਵਾਂ ਨੂੰ ਫੜਨ ਦੇ ਲਈ ਹੋਮਲੈਂਡ ਬਲਾਕ ਨੰਬਰ 4 ਦੇ ਫਲੈਟ ਨੰਬਰ 143 'ਤੇ ਛਾਪਾ ਵੀ ਮਾਰਿਆ, ਪਰ ਇੱਥੇ ਤਾਲਾ ਲੱਗਿਆ ਹੋਇਆ ਸੀ। ਪੁਲਿਸ ਸੂਤਰਾਂ ਨੇ ਦੱਸਿਆ ਕਿ ਹੋਮਲੈਂਡ ਦੇ ਕੁਝ ਲੋਕਾਂ ਨੇ ਜਾਣਕਾਰੀ ਦਿੱਤੀ ਕਿ ਦੋਵੇਂ ਕੁਝ ਸਮਾਂ ਪਹਿਲਾਂ ਹੀ ਇੱਥੇ ਆਏ ਸੀ, ਪਰ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਉੱਥੋਂ ਚਲੇ ਗਏ। ਪੁਲਿਸ ਮੁਤਾਬਿਕ ਦੋਵੇਂ ਹੁਣ ਤੱਕ ਫੜੇ ਨਹੀਂ ਗਏ। ਅਤੇ ਦੱਸ ਦਈਏ ਕਿ ਸਿੰਘਾ ਅਤੇ ਉਸਦੇ ਸਾਥੀ ਦੇ ਫੜੇ ਜਾਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਪਿਸਤੌਲ ਕਿਸਦਾ ਸੀ ਅਤੇ ਇਹ ਲਾਇਸੈਂਸ ਸ਼ੁਦਾ ਸੀ ਜਾਂ ਨਹੀਂ। ਪੁਲਿਸ ਪੁੱਛਗਿੱਛ ਕਰੇਗੀ ਕਿ ਇਹ ਦੋਵੇਂ ਉਸ ਸਮੇਂ ਕਿੱਥੋਂ ਆ ਰਹੇ ਸੀ ਜਦੋਂ ਇਹ ਵੀਡੀਓ ਬਣਾਈ ਗਈ ਸੀ। ਜੀ ਹਾਂ, ਜੇਕਰ ਗਾਇਕ ਸਿੰਘਾ ਦੀ ਗੱਲ ਕਰੀਏ ਤਾਂ ਉਹ ਆਪਣੀ ਗਾਇਕੀ ਦੇ ਨਾਲ ਜਿੱਥੇ ਨੌਜਵਾਨਾਂ ਦੇ ਦਿਲਾਂ 'ਤੇ ਛਾਏ ਹੋਏ ਨੇ ਉੱਥੇ ਹੀ ਇੱਦਾਂ ਦੀਆਂ ਵੀਡੀਓ ਬਣਾ ਕੇ ਕਿਤੇ ਨਾ ਕਿਤੇ ਆਪਣੇ ਫੈਨਸ ਨੂੰ ਹੈਰਾਨ ਵੀ ਕਰ ਦਿੰਦੇ ਨੇ। ਹਾਲਾਂਕਿ ਸਿੰਘੇ ਨੇ ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਡਿਲੀਟ ਵੀ ਕਰ ਦਿੱਤਾ ਸੀ, ਪਰ ਜਦ ਤੱਕ ਉਹਨਾਂ ਨੇ ਡਿਲੀਟ ਕੀਤੀ ਤਦ ਤੱਕ ਦੇਰ ਹੋ ਗਈ ਸੀ, ਕਿਉਂਕਿ ਤਦ ਤੱਕ ਇਹ ਵੀਡੀਓ ਵਾਇਰਲ ਹੋ ਗਈ ਸੀ। ਅਤੇ ਹੁਣ
ਹੁਣ ਪੁਲਿਸ ਉਹਨਾਂ ਨੂੰ ਲੱਭਣ ਦੇ ਲਈ ਅਲੱਗ ਅਲੱਗ ਜਗ੍ਹਾ 'ਤੇ ਛਾਪੇਮਾਰੀ ਵੀ ਕਰ ਰਹੀ ਹੈ। ਇਹ ਸੀ ਅੱਜ ਦੀਆਂ ਇੰਟਰਟੇਨਮੈਂਟ ਸੈਗਮੈਂਟ ਦੇ ਵਿੱਚ ਬਾਲੀਵੁੱਡ ਪਾਲੀਵੁੱਡ ਦੀਆਂ ਕੁਝ ਖਾਸ ਖਬਰਾਂ ਜੋ ਆਪਾਂ ਕੀਤੀਆਂ ਨੇ ਸਾਂਝੀਆਂ। ਤੁਹਾਨੂੰ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਾ ਤੁਸੀਂ ਸਾਨੂੰ ਦੱਸਣਾ ਨਹੀਂ ਭੁੱਲਣਾ। ਫਿਲਹਾਲ ਮੈਂ ਇਜਾਜ਼ਤ ਲੈਂਦੀ ਹਾਂ, ਪਰ ਤੁਸੀਂ ਫੀਡਬੈਕ ਜ਼ਰੂਰ ਦਿਓ। ਆਪਣੇ ਦੋਸਤਾਂ ਨੂੰ ਦਿਓ ਇਜਾਜ਼ਤ। ਬਾਏ, ਸਤਿ ਸ਼੍ਰੀ ਅਕਾਲ।